ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਆਪ ਜੀ ਸ਼ਬਦ ਸਿੱਖਣ ਲੱਗੇ ਹੋ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 517 ਅੰਗ 'ਤੇ ਹੈ ਅਤੇ ਅੰਮ੍ਰਿਤ ਕੀਰਤਨ ਦੇ 65 ਅੰਗ 'ਤੇ ਹੈ। ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ। 5 ਤੁਕਾਂ ਦਾ ਸ਼ਬਦ ਹੈ, ਕਹਿਰਵਾ ਤਾਲ ਵਿੱਚ ਇਸ ਤਰ੍ਹਾਂ ਚੱਲ ਰਿਹਾ। ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ, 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 ਤੂੰ ਸੱਚਾ ਸਾਈਂ। ਇਹ ਕਿਉਂਕਿ ਪਹਿਲੀਆਂ ਤੁਕਾਂ ਥੋੜ੍ਹੀਆਂ ਮੁਸ਼ਕਲ ਨੇ, ਇਸ ਕਰਕੇ ਮੈਂ ਤੁਹਾਨੂੰ ਹੌਲੀ ਹੌਲੀ ਸਿਖਾ ਦੇਣਾ। ਪ੍ਰਭ ਇੱਥੇ ਵੱਜੇਗਾ, ਪ੍ਰਭ ਪਾਸ ਜਨ ਕੀ, ਪ੍ਰਭ ਪਾਸ ਜਨ ਕੀ, ਪ੍ਰਭ ਪਾਸ ਜਨ ਕੀ ਅਰਦਾਸ, ਅਰ ਅਤੇ ਦਾਸ, ਅਰਦਾਸ। ਪ੍ਰਭ ਪਾਸ ਜਨ ਕੀ ਅਰਦਾਸ। ਲੱਗਾ ਤੁਹਾਨੂੰ ਸਮਝ ਆ ਗਿਆ, ਮੈਂ ਫਿਰ ਕਰ ਦੇਣਾ ਹੁਣ ਤਾਲ ਦੇ ਨਾਲ। ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ, ਤੂੰ ਸੱਚਾ ਸਾਈਂ, ਤੂੰ ਸੱਚਾ ਸਾਈਂ। ਅੱਗੇ ਚੱਲਦੇ ਹਾਂ ਜੀ। ਰਖਵਾਲਾ ਸਦਾ ਸਦਾ, ਤੂੰ ਰਖਵਾਲਾ ਸਦਾ ਸਦਾ, ਹੋ ਤੁਧ ਤੇ ਆਈ, ਹੋ ਤੁਧ ਤੇ ਆਈ, ਹੋ ਤੁਧ ਤੇ ਆਈ। ਤੁਧ ਤੇ ਆਈ, ਹੋ ਤੁਧ ਤੇ ਆਈ, ਹੋ ਤੁਧ ਤੇ ਆਈ। ਫਿਰ ਪ੍ਰਭ ਪਾਸ ਜਨ ਕੀ ਅਰਦਾਸ। ਇਸ ਤਰ੍ਹਾਂ ਅਗਲੀ ਤੁਕ ਜੀਵ ਜੰਤ ਸਭ ਤੇਰਿਆ, ਜੀਵ ਜੰਤ ਸਭ ਤੇਰਿਆ, ਤੂੰ ਰਹਿਆ ਸਮਾਈ, ਤੂੰ ਰਹਿਆ ਸਮਾਈ, ਤੂੰ ਰਹਿਆ ਸਮਾਈ। ਜੋ ਦਾਸ ਤੇਰੇ ਕੀ ਨਿੰਦਾ ਕਰੇ, ਜੋ ਦਾਸ ਤੇਰੇ ਕੀ ਨਿੰਦਾ ਕਰੇ, ਤਿਸ ਮਾਰ ਪਚਾਈ,
इस मार पचाई, इस मार पचाई, प्रभु पास चिंता छड अचिंत रहो, चिंता छड अचिंत रहो, नानक लग पाई, नानक लग पाई, नानक लग पाई, प्रभु पास जन की अरदास, प्रभु पास जन की अरदास, तू सच्चा साई, तू सच्चा साई, तू सच्चा साई, प्रभु पास जन की इस शब्द की स्पीड असी थोड़ी जी स्लो की है, जे तुसी थोड़ा जी चाल तेज करना चाहो तो कर सकते हो, तो इनू सीखण तो बाद ही तेज करना कि आप सीखो तो होरना नू सिखाओ, तो इस सेवा दी विच हिस्सा जरूर पाओ जी। वाहिगुरू जी का खालसा, वाहिगुरू जी की फतेह।